ने जी अपन ने ये सारे रिमूव कर लिए। ये हो गया जी 2 और 3 नंबर। ठीक है, हुण इस तो बाद प्लग खोलने जी अपन ने सॉकेट के नाल। ये अपनी 16 नंबर सॉकेट जी, ऑयल लग्या। ये लिया जी अपन ने रैचट जी, ये पा के जी अपन ने खोल देना जी। आ देख सकते हो जी इस तरीके नाल जी, कल्ले कल्ले अपन लूज कर लेने जी। लूज करने तो बाद फिर बाहर कढ़ देनी घुमा के अपना। हाँ तुम देख सकते हो इस तरह ही। दोस्तों मैं इत्थे कल्ला ही हाँ, वीडियो बनाने लिए कोई है नहीं हुण, फ्रेंड दोस्त मेरा। ठीक है जी, हुण इसनूं आपां साइड रख दांगे जी। रोडो ब्रांड है जी, आ देख सकते 16 बल्ब टैक्नोलॉजी वाला सिस्टम है जी। इस तरह ही अपन ने रिमूव करके कढ़ लेना जी। कला कला बारी बारी लूज कर लेना जी। नवीं वीडियो लेके आंदा रहूँगा मैं कंटिन्यू। तुसीं मेरे चैनल सबसक्राइब कर दो तो लाइक कर दो ताकि मेरे सबसक्राइबर पूरे हो जाए। हाले तक मेरे सबसक्राइबर पूरे नहीं हुए दोस्तों। तुम देख सकते हो मैंने कला कला ही प्लग है हाथ ना घुमा के लूज कर लिया जी। ਤੇ ਤੁਹਾਨੂੰ ਗੱਡੀ ਸਟਾਰਟ ਕਰਕੇ ਵੀ ਦੱਸਾਂਗੇ ਜੀ ਪ੍ਰੋਬਲਮ ਕੀ ਸੀਗੀ ਤੇ ਕਿਸ ਤਰ੍ਹਾਂ। ਤੇ ਆਪਾਂ ਨਾ ਪਲੱਗ ਆਪਾਂ ਇਸ ਤਰ੍ਹਾਂ ਨਹੀਂ ਚੱਕ ਸਕਦੇ ਜੀ, ਇਸ ਤਰ੍ਹਾਂ ਚੱਕਣਾ ਜੀ ਆਪਾਂ ਨੇ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਚੱਕ ਲਈ। ਪਲੱਗਾਂ ਦਾ ਹਾਲ ਦੇਖ ਲਓ ਜੀ ਕਿੰਨਾ ਮਾੜਾ ਹਾਲ ਹੋ ਚੁੱਕਿਆ ਹੈ। ਠੀਕ ਹੈ ਜੀ, ਉਸ ਤੋਂ ਬਾਅਦ ਫਿਰ ਇਹਨੂੰ ਵੀ ਇਸ ਤਰ੍ਹਾਂ ਚੁੱਕਣਾ ਜੀ। ਆ ਤੁਸੀਂ ਦੇਖ ਸਕਦੇ ਹੋ ਇੰਨਾ ਮਾੜਾ ਹਾਲ ਪਲੱਗਾਂ ਦਾ ਮੈਂ ਕਦੇ ਜ਼ਿੰਦਗੀ 'ਚ ਨਹੀਂ ਦੇਖਿਆ। ਇੰਨਾ ਮਾੜਾ ਹਾਲ ਹੋ ਚੁੱਕਿਆ ਹੈ, ਦੇਖ ਸਕਦੇ ਜੀ। ਹੁਣ ਉਸ ਤੋਂ ਬਾਅਦ ਤੀਸਰੇ ਪਲੱਗ ਨੂੰ ਚੱਕਣਾ ਜੀ। ਆ ਤੁਸੀਂ ਦੇਖ ਸਕਦੇ ਹੋ ਪਲੱਗ ਬਿਲਕੁਲ ख़राब हो चुका है। ओरिजिनल प्लग लाने ताकि अपनी गड्डी बंद ना हो जी। ठीक है जी, उस कंपनी के प्लग है जोड़े आप खोल रहे जी। आ देख सकते हो तुम, ए ग्रेड क्वालिटी है ये। आ देख सकते उस तो बाद ही अपने न्यू प्लग लिया जी। उस तो बाद ही इस तरह ही अपने ये डायरेक्शन चेंज करके इन्हें टाइट कर लेना जी कल्ले कल्ले। देख सकते हो तुम टाइट हो रहा जी इस तरह। उस तो बाद इसका टाइट कर देना जी। वीडियो काफ़ी लंबी बन जानी जी, 2 पार्ट बना के पानी पैनी जी। ठीक है जी, पहला पार्ट थोड़ा जहा कट हो गया सीगा। इस तरह ही अपन टाइट कर देना जी। टाइट करते ही प्लग प्रॉपर टाइट करना जी, लूज ना रहे। फिर आप थोड़ा गड्डी स्टार्ट भी करके दसांगे। ये देख सकते हो प्रॉब्लम सी फटफट कर रही थी, प्रॉपर रेस नहीं लै रही थी। यही प्रॉब्लम थी, मिसिंग का काम सीगा जी, मिस मार रहा सीगा स्पार्क। आ देख सकते हैं अपने प्रॉपर टाइट कर देते जी। उस तो बाद दोस्तों अपने इग्निशन कोयला पानी जी।
ਇਹ ਦੇਖ ਸਕਦੇ ਤੁਸੀਂ, ਇਹ ਪਾਤੀ 4 ਨੰਬਰ ਦੀ ਤੇ 1 ਔਰ 4 ਨੰਬਰ। ਜਿਸ ਤਰ੍ਹਾਂ ਆਪਣੇ ਇੰਜਣ ਦੀ ਫਾਇਰਿੰਗ ਹੈ ਇਹ ਉਸ ਤਰ੍ਹਾਂ ਸੈੱਟ ਕੀਤੀ ਹੁੰਦੀ ਜੀ। ਤੁਸੀਂ ਦੇਖ ਸਕਦੇ ਹੋ, ਪ੍ਰੈਸ ਕਰ ਦੇਣਾ ਜੀ ਪ੍ਰੋਪਰ ਇਹਨੂੰ ਚੰਗੀ ਤਰ੍ਹਾਂ। ਉਸ ਤੋਂ ਬਾਅਦ ਵਾਰੀ ਆਉਂਦੀ ਜੀ ਆਪਣੀ 2 ਨੰਬਰ ਕੋਇਲ ਦੀ। ਇਹ ਹੈ ਜੀ 2 ਔਰ 3 ਨੰਬਰ, ਠੀਕ ਹੈ ਜੀ। ਇਹ ਹੋ ਗਈ ਜੀ ਕੋਇਲ ਆਪਣੀ ਇਸ ਤਰ੍ਹਾਂ ਜੀ। ਸਭ ਤੋਂ ਪਹਿਲਾਂ ਜੀ ਆਪਾਂ ਨੇ ਇਹਨੂੰ ਫਿੱਟ ਕਰ ਲੈਣਾ ਜੀ। ਆ ਦੇਖ ਸਕਦੇ ਤੁਸੀਂ ਦੋਸਤੋ, ਇਸ ਤਰ੍ਹਾਂ ਹੀ ਮੈਂ ਫਿੱਟ ਕਰ ਦਿੱਤੇ ਜੀ ਇਹ। ਉਸ ਤੋਂ ਬਾਅਦ ਵਾਰੀ ਆਉਣੀ ਸਾਡੀ ਇਹ 2 ਨੰਬਰ ਕੋਇਲ ਜੀ। 2 ਨੰਬਰ ਕੋਇਲ ਐਨ ਈਜ਼ੀਲੀ ਫਿੱਟ ਕਰਨੀ ਜੀ। ਇਸ ਤਰ੍ਹਾਂ ਹੀ ਫਿੱਟ ਕਰਨ ਤੋਂ ਬਾਅਦ ਸਾਰੀਆਂ ਫਿੱਟ ਕਰ ਦੇਣੀ ਜੀ। ਉਸ ਤੋਂ ਬਾਅਦ ਸਕਰੂ ਜਿਸ ਤਰ੍ਹਾਂ ਆਪਾਂ ਨੇ ਖੋਲ੍ਹੇ ਸੀਗੇ ਜੀ ਉਸੇ ਤਰ੍ਹਾਂ ਲਗਾ ਦੇਣਾ ਜੀ, ਠੀਕ ਹੈ ਜੀ। ਸਭ ਤੋਂ ਲੰਬੀ ਵੀਡੀਓ ਬਣਾ ਰਿਹਾ ਜੀ ਮੈਂ, ਇਹ ਫੁੱਲ ਵੀਡੀਓ, ਤਾਂ ਕਿ ਪਤਾ ਲੱਗ ਸਕੇ ਮੇਰੇ ਦੋਸਤਾਂ ਨੂੰ ਕਿ ਕਿਸ ਤਰ੍ਹਾਂ ਹੀ ਆਪਾਂ ਨੇ ਰਿਪਲੇਸ ਕਰਨੀ। ਥਰੋਟਲ ਬੋਡੀ ਆ ਲੱਗੀ ਹੋਈ ਹੈ, ਇਹਦੇ ਵਿੱਚ ਸੈਂਸਰ ਲੱਗਿਆ, ਪ੍ਰੈਸ਼ਰ ਸੈਂਸਰ ਲੱਗਿਆ ਹੋਇਆ ਜੀ। ਇਹ ਪ੍ਰੈਸ਼ਰ ਸੈਂਸਰ ਹੈ ਜੀ, ਇਹ ਥਰੋਟਲ ਪੋਜੀਸ਼ਨ ਸੈਂਸਰ ਹੈ ਜੀ, ਠੀਕ ਹੈ ਜੀ। ਇਸ ਤਰ੍ਹਾਂ ਹੀ ਆਪਾਂ ਸਾਰੇ ਸਕਰੂ ਟਾਈਟ ਕਰ ਲੈਣੇ ਜੀ ਦੋਸਤੋ। ਹੱਥ ਨਾਲ ਚਲਾਉਣੇ ਤਾਂ ਕਿ ਆਪਣੀ ਚੂੜੀ ਗਲਤ ਨਾ ਚੜ੍ਹ ਜਾਏ। ਖਾਸ ਖਿਆਲ ਰੱਖਣਾ ਪੈਂਦਾ ਜੀ ਇਹਨਾਂ ਚੀਜ਼ਾਂ ਦਾ, ਅਦਰਵਾਈਜ਼ ਇਹਨੂੰ ਆਪਾਂ ਗਲਤ ਚੜਾ ਦਾਂਗੇ ਤੇ ਆਪਣੀ ਜਿਹੜੀ ਕੋਇਲ ਸੀਗੀ ਉਹ ਪੂਰੀ ਤਰ੍ਹਾਂ ਕਰੰਟ ਨਹੀਂ ਭੇਜੇਗੀ ਥੱਲੇ, ਠੀਕ ਹੈ। ਹੁਣ ਕੱਲਾ ਕੱਲਾ ਕਰਕੇ ਜੀ ਆਪਾਂ ਨੇ ਟਾਈਟ ਕਰ ਦੇਣਾ ਜੀ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਹੀ ਮੈਂ ਟਾਈਟ ਕਰ ਦਿੱਤੀ ਜੀ। ਉਸ ਤੋਂ ਬਾਅਦ ਨੈਕਸਟ ਨੇ ਵੀ ਆਪਾਂ ਇਸੇ ਤਰੀਕੇ ਨਾਲ ਟਾਈਟ ਕਰਨਾ ਜੀ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਹੀ ਆਪਾਂ ਨੇ ਟਾਈਟ ਕਰ ਦੇਣਾ ਜੀ। ਜਿਹਨਾਂ ਦੋਸਤਾਂ ਨੇ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਉਹ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਜੋ ਸਾਡੀ ਵੀ ਅਪਡੇਟ ਤੁਹਾਡੇ ਤੱਕ ਜਲਦੀ ਪਹੁੰਚ ਸਕੇ। ਅੱਜ ਪਹਿਲੀ ਵਾਰ ਫੁੱਲ ਵੀਡੀਓ ਬਣਾਉਣੀ ਜਾ ਰਿਹਾ ਮੈਂ। ਕਿਸੇ ਮੇਰੇ ਦੋਸਤ ਦੀ ਡਿਮਾਂਡ ਆਈ ਸੀਗੀ ਤੇ ਉਹ ਕਹਿ ਰਿਹਾ ਸੀਗਾ ਕਿ ਫੁੱਲ ਵੀਡੀਓ ਬਣਾ ਕੇ ਅਪਲੋਡ ਕਰਨੀ। ਮੈਂ ਕੋਈ ਗੱਲ ਨਹੀਂ ਬਾਈ, ਬਣਾਉਂਗਾ, ਪਰ ਥੋੜ੍ਹਾ ਜਿਹਾ ਪ੍ਰੋਬਲਮ ਦੇ ਵਿੱਚ ਹੁੰਦਾ ਮੈਂ ਇਕੱਲਾ ਹੋਣ ਦੇ ਕਾਰਨ। ਉਸ ਤੋਂ ਬਾਅਦ ਆਪਾਂ ਨੇ ਜੀ ਬੈਟਰੀ ਵੀ ਖੋਲੀ ਹੋਈ ਸੀਗੀ ਤੇ ਬੈਟਰੀ ਵੀ ਇੰਸਟਾਲ ਕਰਨੀ ਜੀ। ਤੁਹਾਨੂੰ ਦਿਖਾਣੇ ਬੈਟਰੀ, ਇਹ ਹੈ ਜੀ ਬੈਟਰੀ, ਠੀਕ ਹੈ ਜੀ। ਇਸ ਤਰ੍ਹਾਂ ਜੀ ਆਪਾਂ ਨੇ ਬੈਟਰੀ ਰੱਖ ਦਿੱਤੀ। ਉਸ ਤੋਂ ਬਾਅਦ ਟਰਮੀਨਲ ਜਿੱਥੇ ਪਲੱਸ ਵਾਲਾ ਲਗਾ ਦੇਣਾ, ਜਿੱਥੇ ਮਾਈਨਸ ਵਾਲਾ, ਠੀਕ ਹੈ ਜੀ। ਤੁਸੀਂ ਆਵਾਜ਼ ਵੀ ਸੁਣੀ ਹੋਗੀ, ਵਾਈਬ੍ਰੇਸ਼ਨ। ਰਿਮੋਟ ਵਾਲੀ ਗੱਡੀ ਹੈ ਜੀ। ਹੁਣ ਆਪਾਂ ਗੱਡੀ ਦੇ ਵਿੱਚ ਜਾ ਰਹੇ ਹਾਂ, ਕੱਪੜਾ ਸਾਈਡ 'ਤੇ ਰੱਖ ਦੇਣਾ, ਠੀਕ ਹੈ ਜੀ। ਅਤੇ ਆਪਣੇ ਸਪਾਨੇ ਜਿਹੜੇ ਸੀਗੇ ਉਹ ਉੱਪਰੋਂ ਦੀ ਗੱਡੀ ਦੇ ਉੱਪਰੋਂ ਦੀ ਸਾਈਡ ਰੱਖ ਦੇਣੇ ਤਾਂ ਕਿ ਚੱਲਦੇ ਹੀ ਨਹੀਂ। ਤੁਸੀਂ ਦੇਖਿਆ ਹੋਣਾ ਦੋਸਤਾਂ ਨੇ ਮੇਰੇ ਨੇ ਜੇ ਮੈਂ ਗੱਡੀ ਸਟਾਰਟ ਕੀਤੀ ਸੀ। ਜਿਹਨਾਂ ਦੋਸਤਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਮੇਰੇ ਚੈਨਲ ਸਬਸਕ੍ਰਾਈਬ ਕਰ ਦਿਓ। ਥੈਂਕਸ ਵਾਚਿੰਗ ਫॉर ਮਾਈ ਵੀਡੀਓ, ਲਾਈਕ ਐਂਡ ਸ਼ੇਅਰ ਮਾਈ ਫਰੈਂਡਸ।